जी आए ਨੂੰ ਪਿਆਰੇ ਵਿਦਿਆਰਥੀਓ ਇੰਗਲਿਸ਼ ਮੀਡੀਅਮ ਦੀ 8th ਕਲਾਸ ਦੀ ਮੈਥ ਦੀ ਨਿਊ ਬੁੱਕ ਚੈਪਟਰ ਨੰਬਰ 5 ਸਕੁਅਰਸ ਐਂਡ ਸਕੁਅਰ ਰੂਟਸ ਐਕਸਰਸਾਈਜ਼ 5.2 ਕੁਐਸਚਨ ਨੰਬਰ 6 ਅਸੀਂ ਇਸ ਵੀਡੀਓ ਵਿੱਚ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਆਨਸਰਸ ਨੂੰ ਆਪਣੀ ਨੋਟਬੁੱਕ ਵਿੱਚ ਕਾਪੀ ਡਾਊਨ ਕਰ ਲਓ, ਪਰ ਬਾਅਦ ਵਿੱਚੋਂ ਇਸ ਕੁਐਸਚਨ ਦੇ ਸਾਰੇ ਪਾਰਟਸ ਨੂੰ ਆਪਣੇ ਆਪ ਕਰਨ ਦੀ ਪ੍ਰੈਕਟਿਸ ਵੀ ਜ਼ਰੂਰ ਕਰੋ। ਸੋ ਦੇਖੀਏ, ਸੋ ਸਵਾਲ ਹੈਗਾ ਬੱਚਿਓ, find the smallest number by which following numbers must be divided so that quotient is a perfect square. Also find square root of the number obtained. ਇਸ ਤੋਂ ਪਹਿਲਾਂ ਜਿਹੜਾ ਕੁਐਸਚਨ ਕੀਤਾ ਸੀ ਕੁਐਸਚਨ ਨੰਬਰ 5 ਉਹ ਸੀਗਾ find the smallest number by which following numbers must be multiplied. ਇਹ ਥੋੜਾ ਉਹ ਤੋਂ ਡਿਫਰੈਂਟ ਹੈਗਾ, ਪਰ ਜੋ ਉਹਦੀ ਜੋ ਵਰਕਿੰਗ ਪ੍ਰਿੰਸੀਪਲ ਹੈਗਾ, ਕਨਸੈਪਟ ਹੈਗਾ ਜਿਹਦੇ ਤੇ ਬੇਸਡ ਹੈਗਾ ਉਹ ਸੇਮ ਹੈ। ਠੀਕ ਹੈ, ਸੋ ਇਹ ਬੱਚਿਓ 6 ਨੰਬਰਸ ਦਿੱਤੇ ਹੋਏ ਨੇ। ਸੋ ਦੇਖੋ ਅਸੀਂ ਇਹਨੂੰ ਕਿੱਦਾਂ ਕਰਦੇ ਹਾਂ। ਸੋ ਜਿਹੜਾ ਇਹਦਾ ਪ੍ਰਿੰਸੀਪਲ ਹੈਗਾ, ਜੋ ਇਹਦਾ ਸਿਧਾਂਤ ਹੈ, ਜਿਸ ਬੇਸ ਤੇ ਇਹ ਸਵਾਲ ਕੀਤਾ ਜਾਏਗਾ ਉਹ ਇਸ ਤਰ੍ਹਾਂ। ਤੇ ਮੈਂ ਪਹਿਲੇ ਵੀ ਵੀਡੀਓਜ਼ ਵਿੱਚ ਪਾਇਆ ਸੀਗਾ ਤੇ ਇਹਨੂੰ ਲਿਖਿਆ ਆਲਵੇਜ਼ ਰਿਮੈਂਬਰ, ਇਹਨੂੰ ਹਮੇਸ਼ਾ ਚੇਤਾ ਰੱਖੋ ਕਿ ਪ੍ਰਾਈਮ ਫੈਕਟਰਸ ਆਫ ਐਨੀ ਪਰਫੈਕਟ ਸਕੁਅਰ ਆਲਵੇਜ਼ ਅਕਰ ਇਨ ਪੇਅਰਸ। ਇਸ ਸੈਂਟੈਂਸ ਨੂੰ ਬੱਚਿਓ ਚੰਗੀ ਤਰ੍ਹਾਂ ਰੱਟਾ ਲਾ ਲਓ, ਚੰਗੀ ਤਰ੍ਹਾਂ ਕੰਠ ਕਰ ਲਓ। ਠੀਕ ਹੈ, ਸੋ ਇਹ ਜਿਹੜੀ ਚੀਜ਼ ਹੈ ਇਹ ਬਾਰ-ਬਾਰ ਕਿਤੇ ਨਾ ਕਿਤੇ ਸਕੁਅਰ ਨੰਬਰਸ ਵਿੱਚ, ਪਰਫੈਕਟ ਸਕੁਅਰ ਦੇ ਨੰਬਰ ਦੇ ਸਵਾਲਾਂ ਵਿੱਚ ਇਹ ਯੂਜ਼ ਹੁੰਦੀ ਹੈ। ਠੀਕ ਹੈ, ਆਓ ਦੇਖੀਏ ਸਵਾਲ। ਤੇ ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ ਦੱਸ ਦਵਾਂ ਕਿ ਇਸੇ ਚੈਨਲ ਦੇ ਉੱਤੇ ਤੁਹਾਡੀ ਹੋਰ ਪਲੇਲਿਸਟ ਵੀ ਹੈਗੀਆਂ ਨੇ। 8th ਮੈਥ ਨੋਟਸ, 8th ਇੰਗਲਿਸ਼, 8th ਗ੍ਰਾਮਰ, 8th ਸਾਇੰਸ ਤੇ ਮੈਥ ਕਨਸੈਪਟਸ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਜਿਹੜਾ ਮੈਥ ਕਨਸੈਪਟਸ ਦੀ ਜਿਹੜੀ ਪਲੇਲਿਸਟ ਹੈ ਉਹਦੇ ਵਿੱਚ ਪ੍ਰਾਈਮ ਫੈਕਟਰਾਈਜੇਸ਼ਨ ਜਿਹੜਾ ਹੈ ਉਹਨੂੰ ਬੜੇ ਡਿਟੇਲ ਦੇ ਨਾਲ ਸਮਝਾਇਆ ਗਿਆ, ਤੇ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ। ਉਹਦੇ ਵਿੱਚ ਇੱਕ ਹੈਗਾ ਪ੍ਰਾਈਮ ਨੰਬਰਸ ਐਂਡ ਕੰਪੋਜ਼ਿਟ ਨੰਬਰਸ ਤੇ ਇੱਕ ਹੈਗਾ ਪ੍ਰਾਈਮ ਫੈਕਟਰਾਈਜੇਸ਼ਨ। ਕਿਉਂਕਿ ਪ੍ਰਾਈਮ ਫੈਕਟਰਾਈਜੇਸ਼ਨ ਅਸੀਂ ਬਾਰ-ਬਾਰ ਸਕੁਅਰਸ ਵਿੱਚ, ਸਕੁਅਰ ਰੂਟਸ ਵਿੱਚ, ਤੇ ਅਗਲਾ ਜਿਹੜਾ ਚੈਪਟਰ ਹੈਗਾ ਤੁਹਾਡਾ ਕਿਊਬਸ ਐਂਡ ਕਿਊਬ ਰੂਟਸ ਵਿੱਚ, ਉਹਦੇ ਵਿੱਚ ਬੜਾ ਐਕਸਟੈਂਸਿਵਲੀ ਯੂਜ਼ ਕੀਤਾ ਜਾਂਦਾ ਹੈ ਪ੍ਰਾਈਮ ਫੈਕਟਰਾਈਜੇਸ਼ਨ, ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਸਮਝ ਲੈਣਾ। ਸੋ ਪਹਿਲਾ ਬੱਚਾ ਪਾਰਟ ਸੀਗਾ, ਪਹਿਲਾ ਸੀਗਾ ਨੰਬਰ 108। ਸੋ ਡੂਇੰਗ ਪ੍ਰਾਈਮ ਫੈਕਟਰਾਈਜੇਸ਼ਨ ਆਫ 108 ਦਾ ਪ੍ਰਾਈਮ ਫੈਕਟਰਾਈਜੇਸ਼ਨ ਕਰ ਲੈਣਾ। ਸੋ ਜਿਹੜੇ ਪ੍ਰਾਈਮ ਫੈਕਟਰ ਸਾਡੇ ਬਣ ਗਏ। ਸੋ ਪ੍ਰਾਈਮ ਫੈਕਟਰ ਲਿਖ ਲਏ 108 ਇਜ਼ ਇਕੁਅਲ ਟੂ ਦਿਸ ਐਂਡ ਦਿਸ, ਇਹਦੇ ਪੇਅਰ ਬਣਾ ਲਏ। ਹੁਣ ਬੱਚੋ ਅਸੀਂ ਦੇਖ ਰਹੇ ਹਾਂ ਕਿ 2 ਦਾ ਪੇਅਰ ਬਣ ਗਿਆ, 3 ਦਾ ਪੇਅਰ ਬਣ ਗਿਆ, ਪਰ 3 ਇਕੱਲਾ ਰਹਿ ਗਿਆ। ਇਹਦਾ ਮਤਲਬ ਇਹ ਹੈ ਕਿ ਇਹ 108 ਜਿਹੜਾ ਹੈ 108 ਇਜ਼ ਨਾਟ ਅ ਪਰਫੈਕਟ ਸਕੁਅਰ, ਕਿਉਂਕਿ ਅਗਰ ਇਹ ਪਰਫੈਕਟ ਸਕੁਅਰ ਹੁੰਦਾ ਤੇ ਇੱਥੇ ਪ੍ਰਾਈਮ ਫੈਕਟਰਸ ਨੇ ਪੇਅਰਸ ਵਿੱਚ ਬਣਨਾ ਸੀ, ਪਰ ਇਹ ਪੇਅਰਸ ਵਿੱਚ ਨਹੀਂ ਬਣੇ। ਹੁਣ ਜੇ ਇਹਨੂੰ ਮਲਟੀਪਲਾਈ ਕਰਨ ਵਾਲਾ ਸਵਾਲ ਹੁੰਦਾ ਤੇ ਫਿਰ ਅਸੀਂ ਕੀ ਕਰਨਾ ਸੀਗਾ, ਇਹਨੂੰ 3 ਦੇ ਨਾਲ ਮਲਟੀਪਲਾਈ ਕਰ ਦਿੰਦੇ। ਪਰ ਇਹਨਾਂ ਨੇ ਕਿਹਾ ਫਾਈਂਡ ਦੀ ਸਮੋਲੈਸਟ ਨੰਬਰ ਬਾਈ ਵਿਚ ਦੀ ਨੰਬਰ ਮਸਟ ਬੀ ਡਿਵਾਈਡਡ। ਤੇ ਬੱਚੋ ਅਗਰ 3 ਹਟਾ ਦਿੱਤਾ ਜਾਵੇ, 3 ਕੱਟ ਦਿੱਤਾ ਜਾਵੇ, ਤੇ ਫਿਰ ਕੀ ਹੋਏਗਾ, 2 ਦਾ ਪੇਅਰ ਆ ਜਾਏਗਾ, 3 ਦਾ ਪੇਅਰ ਆ ਜਾਏਗਾ, ਤੇ ਇਹ ਤੁਹਾਡਾ ਫਿਰ ਉਹ ਬਣ ਜਾਏਗਾ। ਤੇ 3 ਹਟੇਗਾ ਕਿੱਦਾਂ, ਡਿਵਾਈਡਿੰਗ ਬੋਥ ਸਾਈਡਸ ਬਾਈ 3। ਮੈਂ ਇਹਨੂੰ ਵੀ 3 ਨਾਲ ਡਿਵਾਈਡ ਕਰਦਾ ਤੇ ਰਾਈਟ ਹੈਂਡ ਸਾਈਡ ਨੂੰ ਜਦੋਂ 3 ਦੇ ਨਾਲ ਡਿਵਾਈਡ ਕਰਾਂਗਾ ਤੇ ਇਹ 3 ਜਿਹੜਾ ਹੈ ਇਸ 3 ਨੂੰ ਕੱਟ ਦੇਗਾ। ਠੀਕ ਹੈ, ਸੋ ਇਹਦਾ ਮਤਲਬ ਕੀ ਹੈ ਕਿ ਅਸੀਂ 108 ਨੂੰ ਕਿਹਦੇ ਨਾਲ ਡਿਵਾਈਡ ਕਰਨਾ ਹੈ, 3 ਦੇ ਨਾਲ। ਸੋ ਇਹਦਾ ਲਿਖਾਂਗੇ, ਪਹਿਲੇ ਜਿਹੜੀ ਇਹਦੀ ਐਕਸਪਲੇਨੇਸ਼ਨ ਇਸ ਤਰ੍ਹਾਂ ਲਿਖਣੀ ਪਏਗੀ। We can observe that the prime factor 3 does not occur in pairs. Therefore, 3 is the smallest number by which 108 must be divided to obtain the perfect square. So, dividing both sides by 3, अगला पार्ट आ गया सवाल का, 108 divided by 3 बराबर है पूरे फैक्टर्स divided by 3। ਇਹ 3 ਦੇ ਨਾਲ ਇੱਕ 3 ਕੱਟ ਗਿਆ। ਸੋ ਬੱਚਿਓ ਇਹ 3 ਦੇ ਨਾਲ ਡਿਵਾਈਡ ਕੀਤਾ 108 ਤੇ ਆ ਗਿਆ 36। ਸੋ ਇਹ ਬਣ ਗਿਆ ਸਾਡਾ 2 ਦਾ ਪੇਅਰ ਰਹਿ ਗਿਆ ਤੇ ਇਕੱਲਾ 3 ਦਾ ਪੇਅਰ ਰਹਿ ਗਿਆ, which can be written as 2 square into 3 square, which further can be written as 2 into 3 whole the square। ਠੀਕ ਹੈ, ਸੋ ਬੱਚਿਓ ਇਹਨਾਂ ਨੂੰ ਕੀ ਹੋਇਆ ਕਿ 36 is equal to 6 square। ਸੋ ਸਕੁਅਰ ਦਾ ਸਾਈਨ ਹਟ ਜਾਏਗਾ, ਇੱਥੇ ਅੰਡਰ ਰੂਟ ਦਾ ਸਾਈਨ ਆ ਜਾਏਗਾ। ਇਟ ਮੀਨਸ 36 ਅੰਡਰ ਰੂਟ is equal to 6। ਇਹ ਸਾਡਾ ਆ ਗਿਆ ਦੂਸਰਾ ਆਂਸਰ। ਪਹਿਲਾ ਸੀਗਾ ਕਿ 3 is the number by which we must divide it, ਤੇ ਦੂਜਾ ਸੀ number obtained is 36 ਤੇ ਉਹਦਾ ਅੰਡਰ ਰੂਟ ਹੈਗਾ 6। ਠੀਕ ਹੈ, ਅਗਲਾ ਭਾਗ ਦੇਖੀਏ। ਸਾਰੇ ਪਾਰਟਸ ਵਿੱਚ ਇੱਕੋ ਪ੍ਰੋਸੀਜਰ ਹੈ। ਇਹ ਜ਼ਿਆਦਾ 6 ਪਾਰਟ ਕਰਨ ਦਾ ਮਤਲਬ ਹੈ ਕਿ ਤੁਹਾਡੀ ਪ੍ਰੈਕਟਿਸ ਪੱਕੀ ਹੋ ਜਾਏ। ਠੀਕ ਹੈ, ਸੋ ਡੂਇੰਗ ਪ੍ਰਾਈਮ ਫੈਕਟਰਾਈਜੇਸ਼ਨ ਆਫ 3125। ਹੁਣ 3125 ਨੂੰ ਅਸੀਂ ਦੇਖਦੇ ਹਾਂ, 2 ਨਾਲ ਦੇ ਭਾਗ ਹੋਏਗਾ ਨਹੀਂ ਕਿਉਂਕਿ ਔਡ ਨੰਬਰ ਹੈ ਇੱਥੇ। ਠੀਕ ਹੈ, ਫਿਰ ਅਸੀਂ 3 ਨਾਲ ਟਰਾਈ ਕਰਕੇ ਦੇਖਦੇ ਹਾਂ। 5 + 2 7, 7 + 1 8, 8 + 3 11। The sum of digits is 11 which is not divisible by 3, so the number also is not divisible by 3। ਸੋ ਅਸੀਂ ਫਿਰ ਟਰਾਈ ਕਰਾਂਗੇ 5 ਦੇ ਨਾਲ। 5 ਨਾਲ ਡਿਵਾਈਡ ਹੋ ਗਿਆ, ਫਿਰ 5 ਨਾਲ ਡਿਵਾਈਡ ਹੋ ਗਿਆ, ਫਿਰ 5 ਨਾਲ, ਤੇ ਫਿਰ 5 ਦੇ ਨਾਲ। ਤੇ ਬੱਚਿਓ ਅਸੀਂ ਇਹ ਦੇਖਿਆ ਇਹ
31 25 is equal to these are the prime factors. ਤੇ ਇਹ ਜੋੜਾ ਬਣ ਗਿਆ, ਇਹ ਜੋੜਾ ਬਣ ਗਿਆ, ਇੱਕ 5 ਜਿਹੜਾ ਐਕਸਟਰਾ ਆ ਗਿਆ. So this has to go. So how will it go? By dividing 312 by 5. ਜਿੱਥੇ ਇੱਥੇ ਵੀ ਡਿਵਾਈਡ ਕਰ ਦਈਏ 5 ਦੇ ਨਾਲ, ਰਾਈਟ ਹੈਂਡ ਸਾਈਡ ਨੂੰ ਵੀ 5 ਨਾਲ ਡਿਵਾਈਡ ਕਰ ਦਈਏ, 5 ਨਾਲ 5 ਕੱਟ ਜਾਏਗਾ. So all the factors will be in pairs. So in ਇੱਦਾਂ ਲਿਖਾਂਗੇ, we can observe that the prime factor 5 does not occur in pairs. Therefore 5 is the smallest number by which 3125 must be divided to obtain the perfect square. So dividing both sides by 5, 312y divided by 5 is equal to right hand side divided by 5. ਇੱਕ 5 ਦੇ ਨਾਲ ਇੱਕ 5 ਕੱਟ ਜਾਏਗਾ. So ਇਹ 3125 ਨੂੰ 5 ਨਾਲ ਡਿਵਾਈਡ ਕੀਤਾ ਆ ਗਿਆ 625 is equal to these two pairs of 5. ठीक है. So 5 square into 5 square ਤੇ ਇਹਨੂੰ ਲਿਖਾਂਗੇ 5 into 5 whole the square. ਤੇ 5 into 5 is 25. ठीक है. ਇਹਨਾਂ ਨੇ ਕੀ ਆ ਗਈ 625 is equal to 25 square. ਤੇ square ਦਾ ਸਾਈਨ ਇਧਰੋਂ ਹਟ ਜਾਏਗਾ ਤੇ ਇੱਥੇ ਕੀ ਆ ਜਾਏਗਾ under root. So 625 under root is equal to 25. So 5 is the first answer by which we have to divide the number by this number 5. ठीक है. To obtain the perfect square and the number obtained is 625. ਤੇ ਇਹਦਾ ਅੰਡਰ ਰੂਟ ਹੈਗਾ 25. ਠੀਕ ਹੈ. ਹੁਣ ਦੇਖੀਏ 3 ਪਾਰਟ 3 ਡੂਇੰਗ ਪ੍ਰਾਈਮ ਫੈਕਟਰਾਈਜੇਸ਼ਨ ਆਫ 2400. ਸੋ 2400 ਦਾ ਜਿਹੜੇ ਪ੍ਰਾਈਮ ਫੈਕਟਰਾਈਜੇਸ਼ਨ ਕੀਤਾ ਬੱਚਿਓ, ਇੱਥੇ 0 ਹੈ, ਸੋ 2 ਨਾਲ ਭਾਗ ਹੋਏਗਾ. ਅਗੇਨ 2 ਦੇ ਨਾਲ 2 ਦੇ ਨਾਲ 2 ਦੇ ਨਾਲ ਇੱਥੇ ਆ ਕੇ ਜਿਹੜਾ 75 ਜਿਹੜੇ ਆ ਗਿਆ, ਫਿਰ 2 ਦੇ ਨਾਲ ਭਾਗ ਨਹੀਂ ਹੋਏਗਾ, ਫਿਰ 3 ਦੇ ਨਾਲ ਹੋ ਜਾਏਗਾ, ਫਿਰ 5 ਦੇ ਨਾਲ ਹੋਏਗਾ. ਸੋ ਅਸੀਂ ਬੱਚਿਓ ਇਦਾਂ ਦੇਖਿਆ, ਪੇਅਰ ਬਣਾ ਦਿੱਤੇ, ਇਹਦਾ ਪੇਅਰ ਬਣ ਗਿਆ, ਇਹਦਾ ਪੇਅਰ ਬਣ ਗਿਆ, ਇਹ 2 ਦਾ ਪੇਅਰ ਨਹੀਂ ਬਣ ਰਿਹਾ, ਇਹ 3 ਦਾ ਪੇਅਰ ਨਹੀਂ ਬਣ ਰਿਹਾ, ਇਹ 5 ਦਾ ਪੇਅਰ ਬਣ ਗਿਆ. ਇਹਦਾ ਮਤਲਬ ਬੱਚਿਓ ਹੈ ਕਿ 2 and 3 ਅਸੀਂ ਇਦੋਂ ਉਡਾਣੇ ਨੇ. ਸੋ ਇਹਦਾ ਮਤਲਬ ਕੀ ਹੈ ਕਿ ਡਿਵਾਈਡ ਦਿਸ ਸਾਈਡ ਬਾਈ 2 by 3 by 2 into 3 6, ਡਿਵਾਈਡ ਦਿਸ ਸਾਈਡ ਆਲਸੋ ਬਾਈ 2 into 3. ਠੀਕ ਹੈ. ਸੋ 2 and 3 ਕੱਟ ਜਾਏਗਾ. ਇਹਦਾ ਮਤਲਬ ਕਿ ਅਸੀਂ 6 ਦੇ ਨਾਲ ਡਿਵਾਈਡ ਕਰਨਾ ਹੈ. ਸੋ 6 is that smallest number by which we must divide 2400 to obtain the perfect square. So ਇਦਾਂ ਲਿਖਾਂਗੇ, we can observe that the prime factors 2 and 3. ਹੁਣ ਦੋ ਫੈਕਟਰ ਨੇ ਬੱਚਿਓ, ਇੱਕ ਫੈਕਟਰ ਵੀ ਅਨਪੇਅਰਡ ਹੋ ਸਕਦਾ ਹੈ ਤੇ ਦੋ ਫੈਕਟਰ ਵੀ ਅਨਪੇਅਰਡ ਹੋ ਸਕਦੇ ਨੇ. ਇੱਥੇ ਦੋ ਫੈਕਟਰਸ ਨੇ which are unpaired. ਠੀਕ ਹੈ. They are not occurring in pairs. So 2 and 3 do not occur in pairs. Therefore 2 into 3 is equal to 6 is the smallest number by which 2400 must be divided to obtain the perfect square. So dividing both sides by 2 into 3. So 2400 divided by 2 into 3 ਤੇ ਪੂਰੇ ਫੈਕਟਰਸ divided by 2 into 3. ਇਹ 2 ਦੇ ਨਾਲ ਇੱਕ 2 ਕੱਟ ਗਿਆ, ਇਹ 3 ਦੇ ਨਾਲ ਇੱਕ 3 ਕੱਟ ਗਿਆ. So 24 by 2 into 3 is 400 is equal to ਇਹ ਹੁਣ ਪੇਅਰ ਪੂਰੇ ਬਣ ਗਏ. So this is 2 square, this is 2 square, this is 5 square. ਤੇ ਅਸੀਂ ਇਹ ਸਾਰਿਆਂ ਨੂੰ ਜਿਹੜੀ ਕਾਮਨ ਜਿਹੜੀ ਪਾਵਰ ਹੈਗੀ ਹੈ ਅਸੀਂ ਇਹਨੂੰ ਬਾਹਰ ਲਿਖ ਸਕਦੇ ਹਾਂ, ਕਾਮਨ ਪਾਵਰ ਨੂੰ ਬਾਹਰ, ਤੇ ਅੰਦਰ ਲਿਖ ਸਕਦੇ ਹਾਂ ਸਾਰੇ ਬੇਸਿਸ 2 into 2 into 5, 5 to the 10, 10 to the 20. So 400 is equal to 20 square. That means 400 under root is equal to 20 because ਇਹ ਪਾਵਰ ਦਾ ਸਾਈਨ ਇਧਰੋਂ ਹਟ ਜਾਏਗਾ ਤੇ ਇੱਥੇ ਅੰਡਰ ਰੂਟ ਦਾ ਸਾਈਨ ਆ ਜਾਏਗਾ. ਸੋ ਪਹਿਲਾ ਆਨਸਰ ਹੈ 6, that is the smallest number by which we have to divide. The 400 is the number obtained by dividing and 20 is its square root. ਹੁਣ ਆ ਗਿਆ ਬੱਚੋ ਪਾਰਟ 4 5103. ਸੋ 5103, 3 is an odd number, 2 ਨਾਲ ਡਿਵਾਈਡ ਨਹੀਂ ਹੋਏਗਾ ਪਰ 3 ਨਾਲ ਡਿਵਾਈਡ ਹੋ ਰਿਹਾ. ਕਰਦੇ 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 ਬੱਚੋ ਸਾਡੇ ਕੋਲ ਆ ਗਏ ਫੈਕਟਰਸ. So 5103 is equal to ਇਸ ਤਰ੍ਹਾਂ ਅਸੀਂ ਲਿਖ ਦਿੱਤੇ, 3 ਦਾ ਪੇਅਰ ਬਣ ਗਿਆ, 3 ਦਾ ਪੇਅਰ ਬਣ ਗਿਆ, 3 ਦਾ ਪੇਅਰ ਬਣ ਗਿਆ, 7 ਦਾ ਪੇਅਰ ਨਹੀਂ ਬਣਿਆ. So ਇਹ ਅੰਡਰਸਟੂਡ ਹੈ ਕਿ 7 has to be removed. So how can we remove 7? By dividing 5103 by 7. ठीक है. So we can observe that the prime factor 7 does not occur in pairs. Therefore 7 is the smallest number by which 5103 must be divided to obtain the perfect square. So dividing both sides by 7, 5103 divided by 7 is equal to ਇਹ ਪੂਰੇ ਨੂੰ divided by 7, ਇਹ 7 ਦੇ ਨਾਲ 7 ਕੱਟ ਜਾਏਗਾ. ਸੋ ਇਹ ਜਿਹੜੇ ਡਿਵਾਈਡ ਕੀਤਾ 5103 ਨੂੰ 7 ਦੇ ਨਾਲ ਆ ਗਿਆ 729. ਸੋ 3 ਦੇ ਪੇਅਰ ਬਣ ਗਏ. ਸੋ 3 square into 3 square into 3 square is equal to 3 into 3 into 3 whole the square. 3 into 3 9, 9 into 3 27. That means 729 is equal to 27 square, which can be written as 729 under root. स्क्वायर का साइन इधरों हट जाएगा तो इतने अंडर रूट आ जाएगा. ये मतलब यह होया कि 720 का जो स्क्वायर रूट है वो 27 है. सो 7 is the smallest number and 27 is the square root of the number obtained.
Part 5, 2205. Doing prime factorization. प्राइम फैक्टराइजेशन किया तो साढ़े को प्राइम फैक्टर्स आ गए। मैं बच्चों फिर कह रहा मैथ कॉन्सैप्ट्स नाम की प्लेलिस्ट ते जाओ तो प्राइम फैक्टराइजेशन का वीडियो जरूर देखो। तो एक वीडियो हो रहा है प्राइम नंबर्स एंड कंपोजिट नंबर्स, वो भी जरूर देखो, उन्हें थोड़े बेसिक्स जोड़े ने वो सारे क्लीयर हो जाएंगे। ठीक है, सो बच्चों इस तरह तुम लिख ले, वी हैव रिटन ऑल दीज factors and we have started pairing them. So 3 can be paired, 7 can be paired, 5 is not, 5 cannot be paired because 5 does not have its pairing partner, ਇਹਦਾ partner एक है नहीं। so अगर 5 उड़ जाए तो कल्ले पेयर आ जाएंगे। तो 5 कितना उड़ेगा? by dividing 2205 by 5 और whole of this by 5 ना 5 जले इनू थले डिनोमिनेटर 5 लिखांगे बच्चों तो ना 5 5 कट जाएगा। ठीक है, ਇਹਦਾ लगी 2205 ਨੂੰ ਅਸੀਂ 5 ਨਾਲ ਡਿਵਾਈਡ ਕਰਨਾ ਹੈ। so we can observe that the prime factor 5 does not occur in pairs, therefore 5 is the smallest number by which 2205 must be divided to obtain the perfect square. So dividing both sides by 5, इथे divide by 5, इथे भी divide by 5, 5 ਦੇ ਨਾਲ 5 ਕੱਟ ਗਿਆ। so ਜਿਹੜੇ 2205 ਨੂੰ 5 ਨਾਲ ਡਿਵਾਈਡ ਕੀਤਾ ਤੇ ਆਨਸਰ ਆਇਆ 441 ਤੇ is equal to 3 ਦਾ ਪੇਅਰ and into 7 the pair is equal to 3 square into 7 square is equal to 3 into 7 whole the square, 3 into 7 is 21, so 441 is equal to 21 the square. So 441 is that number obtained and its square root is 21 and 5 is the smallest number by which we have to divide 2205 to obtain the perfect square which is 441. आओ हम आखिरी पार्ट देखिए। आखिरी पार्ट आ गया बच्चों, आ गया 12,168। सो डूइंग प्राइम फैक्टराइजेशन ऑफ 12,168। लो जी ਈਵਨ ਨੰਬਰ ਇੱਥੇ, ਸੋ ਵੀ ਕੈਨ ਸਟਾਰਟ ਵਿਦ 2 ਗੋਇੰਗ ਔਨ ਇੱਥੇ ਆ ਗਏ, ਫਿਰ ਅਸੀਂ ਜਿਹੜੇ 13 ਨਾਲ ਜਾਂਦਾ, ਇੱਥੇ 3 ਦੇ ਨਾਲ ਜਾਂਦਾ ਦੋ ਵਾਰ ਤੇ 13 ਨਾਲ ਜਾਂਦਾ। ਸੋ 2 ਦਾ ਪੇਅਰ ਬਣ ਗਿਆ, ਇੱਕ 2 ਕੱਲਾ ਰਹਿ ਗਿਆ, 3 ਦਾ ਪੇਅਰ ਬਣ ਗਿਆ, 13 ਦਾ ਪੇਅਰ ਬਣ ਗਿਆ। ਸੋ 2 ਇਜ਼ ਵਿਦਾਊਟ ਇਟਸ ਪੇਅਰਿੰਗ ਪਾਰਟਨਰ। ਤੇ ਬੱਚੋ ਜਿਹੜਾ ਆਬਵੀਅਸ ਹੋ ਗਿਆ ਕਿ ਜਿਹੜੇ 2 ਨਾਲ ਡਿਵਾਈਡ ਕਰ ਦਾਂਗੇ ਤੇ 2 ਉੜ ਜਾਏਗਾ। So ਸਾਡਾ ਆਨਸਰ ਆ ਗਿਆ। We can observe that the prime factor 2 does not occur in pairs, therefore 2 is the smallest number by which 12,168 must be divided to obtain the perfect square. So dividing both sides by 2, 12,168 divided by 2 is equal to all these prime factors divided by 2। ਇਹ 2 ਦੇ ਨਾਲ ਇਹ 2 ਇੱਕ ਕੱਟ ਗਿਆ। ਸੋ ਇਹ ਜਿਹੜੇ ਡਿਵਾਈਡ ਕੀਤਾ ਤੇ ਆ ਗਿਆ 6084 ਤੇ 2 ਦਾ ਪੇਅਰ ਬਣ ਗਿਆ, 3 ਦਾ ਬਣ ਗਿਆ ਤੇ 13 ਦਾ ਪੇਅਰ ਬਣ ਗਿਆ। that is equal to 2 square into 3 square into 13 square ਤੇ 2 into 3 6 ਤੇ 13 6 ਬੰਦਾ ਬੱਚੋ 78 78। so 78 ਦਾ ਸਕੁਅਰ 6084 is equal to 78 ਸਕੁਅਰ। ਸਕੁਅਰ ਦਾ ਸਾਈਨ ਹਟ ਜਾਏਗਾ ਤੇ ਇੱਥੇ ਅੰਡਰ ਰੂਟ ਆ ਜਾਏਗਾ। so 6084 under root is equal to 78। so 2 is that smallest number by which we have to divide 12,168 to obtain the perfect square and that perfect square number obtained is 6084 and ਉਹਦਾ ਜੋ ਅੰਡਰ ਰੂਟ ਹੈ 6084 ਦਾ ਉਹ ਹੈ 78 ਜੋ ਡਾਇਰੈਕਟਲੀ ਸਾਨੂੰ ਇੱਥੋਂ ਆ ਜਾਏਗਾ। ਇੱਥੋਂ ਜਿਹੜੇ ਪਾਵਰ ਦਾ ਸਾਈਨ ਹਟਾਵਾਂਗੇ ਤੇ ਜੋ ਨੰਬਰ ਬ੍ਰੈਕਟ ਵਿੱਚ ਲਿਖਿਆ ਉਹ ਜੋ ਬਚਿਆ ਉਹ ਇਹਦਾ ਅੰਡਰ ਰੂਟ ਹੈ। ਸੋ ਪਿਆਰੇ ਵਿਦਿਆਰਥੀਓ ਇਹ ਸੀ ਤੁਹਾਡਾ ਕੁਐਸਚਨ ਨੰਬਰ 6 ਤੇ ਉਹਦੇ 6 ਪਾਰਟਸ ਤੇ ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ ਉਤਸ਼ਾਹ ਨਾਲ ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।